जदों अंबानी एंड अडानी खेती दे विच आ गए पंजाब च तां सुखबीर बादल होरां ने ना जी हिस्सा होगा। असल च सुखबीर बादल बिल्कुल सही कह रहे हैं, बादल का टब्बर कोई भी कुर्बानी करने को तैयार है हरसिमरत कौर की कुर्सी बचाने वास्ते। कुदरती मैं चशमदीद गवाह हूँ उत्थे, नहीं तो पहले तो पता ही नहीं लगता कि है उत्थे। ये दिल्ली कुछ होर कह देंगे, अंदर आके कुछ होर कह देंगे भी फिर की होंगे जी, ये कानून आता। मतलब बिल्कुल उही हाल है, जे इंडिया की क्रिकेट टीम हार जे आप पूछिए भी तुम हार गए, वो कहते पाकिस्तान कहड़ा जित गया है ना। किसान ऑर्डिनेंस नाल संबंधित बीते दिन हुई सर पार्टी मीटिंग तो बाद हुण सियासत ने पूरी तरह जोर फड़ लिया। मीटिंग तो बाद अकाली दल ने आम आदमी पार्टी सने कांग्रेस से कई तरह के इल्जाम लाए थे, जिस तो बाद हुण आम आदमी पार्टी ने सुखबीर बादल के इल्जामों का मोड़वा जवाब भी दिता है। बठिंडा पहुंचे आप प्रधान भगवंत मान ने सुखबीर बादल से निशाने साधे ने। भगवंत मान ने इल्जाम लाया कि सर पार्टी बैठक में जिथे तमाम पार्टियां केंद्र वालों जारी ऑर्डिनेंसा का विरोध कर रही सी, तां उत्थे ही सुखबीर सिंह बादल इन्हां ऑर्डिनेंसा नूं सही ठहराउंदिआं ऑर्डिनेंसा खिलाफ पाए मते का विरोध कर रहे सी। कल मैं देखिआ कि अचानक सुखबीर बादल जी प्रैस कॉन्फ्रेंस कर रहे ने, उहदी वीडियो रिलीज़ कर रहे ने कि देखो मैं तां इह कहा सी, देखो मैं तां इह कहा सी। असल च मैं उह पूरी 4.5 घंटे की लगभग मीटिंग चली है, मैं पूरी मीटिंग शामिल सी। ते एक होर कल दे उन्होंने स्पोक्सपर्सन जिहड़े ने जो सुखबीर बादल जी ने भी कहा कि आम आदमी पार्टी तो जी कांग्रेस की स्पोक्सपर्सन बन के बोल रही सी कि भगवंत मान तो पता नहीं कदों कांग्रेस शामिल हो सकते, यह इन्हां दी बखलाहट है जी। दीवा बुझण तो पहले फटफड़ फटफड़ ज़्यादा करता हुंदा, इन्हां दा दीवा बुझ रहा है। असल च सच्चाई की है कि अकाली दल का किसान विरोधी चेहरा जिहड़ा सामने आ गया वो बहुत बुरी तरह हुण जिहड़े फसे हुए कह लो आपां, क्योंकि जे विरोध करदे ने उस कानून का तां बीबा जी की कुर्सी जांदी है, जे हक च जाते ने उस कानून के तो रेंदे होंगे पंजाब चो लोग भी जाते हैं, रेंदे होंगे ने ज़्यादा नहीं है वो भी जाते हैं। सो किसान विरोधी चेहरा जोड़ा है वो जो पंजाब को हथियाने वाले कानून ने ये उन्होंने सही ठहरा के आपका किसान विरोधी चेहरा सामने लिया है। मैं ये डिटेल च नहीं जाऊँगा कि किमें मंडीकरण बोर्ड खत्म कर लगे ने, मंडीकरण बोर्ड की 4000 करोड़ रुपये की लगभग फीस है वह भी पंजाब के खाते चो जाऊगी, प्राइवेट प्लेयर आ जाएंगे बड़े 20-20 हज़ार के 30-30 हज़ार के 40-40 हज़ार एकड़ के कलस्टर बनने अपन जमीन जड़िया, जे मेरी 25 किले 35 किले विचाले आ गई तो मैं कहा जाऊगा भी आ लीज़ तो साइन कर दे, 31 साल की लीज़ है, सरकार ने आ ठेका निर्धारित किया तो 31 साल वास्ते जमीन साड़ी होगी, तो जे तू दिहाड़ी करनी है तो आज ही नहीं तेरा कोई काम नहीं है। इस तरह के कानून MSP जी है सिर्फ 2 स्टेटा MSP चल रही है कामयाब तरीके, हरियाणा तो पंजाब, क्योंकि साडा प्रोक्योरमेंट सिस्टम बहुत वधिया है, उन्हों भी ये खत्म करन दे राह वल नूं कानून लैके आ रहे हैं। ऑर्डिनेंस पहली गल तो यह मैं उत्थे ऑल पार्टी मीटिंग दे विच भी गल कही सी कि जिहड़ा ऑर्डिनेंस हुंदा वह उदों लिआंदा जांदा जदों देश दे विच एमरजेंसी लगी होवे, कोई संविधानिक संस्थावां काम ना कर रहीआं होण। हुण कि एमरजेंसी लगी हुई है कि ऑर्डिनेंस लैके आ रहे पै रहे हैं, हुण कि खेती नाल संबंधित इहो जिही एमरजेंसी आ गई कि एकदम ऑर्डिनेंस लैके आने पै रहे हैं। पार्लीमेंट क्यों नहीं बुलाई जा रही, नेपाल की पार्लीमेंट चल रही है तो साड़ी क्यों नहीं चल रही, ये गल मैं उत्थे पार्लीमेंट मीटिंग च कही है। तो ऑल पार्टी मीटिंग दे विच बाकी सारे कल्ले कल्ले सीगे, अकाली दल ने टिड्डी दल वांगू आए सीगे, 5 जाने सीगे, तोता सिंह इत्थे बैठे सी, चंदू महाराज जी इत्थे बैठे सी, इत्थे बैठे सीगे
ਭੂੰਦੜ ਸਾਹਿਬ ਪਰਲੇ ਪਾਸੇ ਚੀਮਾ ਜੀ ਵਿਚਾਲੇ ਸੁਖਬੀਰ ਜੀ ਔਰ ਪੰਜੇ ਜਾਣੇ ਕਾਗਜ਼ ਪੱਤਰ ਪੂਰੇ ਲੈ ਕੇ ਆਏ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅੱਜ ਸਾਡਾ ਚਿਹਰਾ ਨੰਗਾ ਹੋਣਾ ਪਰ ਜਿਹੜੇ ਝੂਠ ਦੇ ਪੈਰ ਨਹੀਂ ਹੁੰਦੇ ਉਹ ਚਿਹਰਾ ਨੰਗਾ ਹੋ ਗਿਆ ਜੀ ਕਿਉਂਕਿ ਸਾਰਿਆਂ ਨੇ ਸਾਰੀਆਂ ਪਾਰਟੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਇਹ ਦੇਖੋ ਸੰਵਿਧਾਨ ਸਾਨੂੰ ਹੱਕ ਦਿੰਦਾ ਸੰਵਿਧਾਨ 'ਚ ਲਿਖਿਆ ਹੋਇਆ ਹੈਲਥ ਐਜੂਕੇਸ਼ਨ ਐਂਡ ਐਗਰੀਕਲਚਰ ਇਸ ਰਾਜਾਂ ਦਾ ਵਿਸ਼ਾ ਹੈ ਇਹ ਰਾਜਾਂ ਦੇ ਅਧਿਕਾਰ ਨੇ ਹੈਲਥ ਅਤੇ ਐਜੂਕੇਸ਼ਨ ਸਭ ਤੋਂ ਪਹਿਲਾਂ ਹੀ ਖੋਲ੍ਹੀ ਰਹਿ ਗਈ ਸੀ ਅਗਲੀ ਐਗਰੀਕਲਚਰ ਉਹ ਵੀ ਲੱਗੇ ਨੇ ਹੁਣ ਕੌਣ ਤੇਰੇ ਰਾਜਾਂ ਕੋਲ ਕੀ ਰਹਿ ਜੂਗਾ ਇਸ ਕਰਕੇ ਸਾਰਿਆਂ ਨੇ ਇਹ ਕਿਹਾ ਮੈਂ ਜਦੋਂ ਮੇਰਾ ਪੱਖ ਰੱਖਣ ਦੀ ਵਾਰੀ ਆਈ ਤੁਸੀਂ ਸੁਣਿਆ ਵੀ ਹੋਊਗਾ ਮੈਂ ਰੱਖਿਆ ਕਿ ਜੀ ਸਪੈਸ਼ਲ ਸੈਸ਼ਨ ਬੁਲਾਓ ਵਿਧਾਨ ਸਭਾ ਦਾ ਅਤੇ ਪ੍ਰਸਤਾਵ ਪਾਸ ਕਰੋ ਜਿਵੇਂ ਐੱਨ ਆਰ ਸੀ ਦੇ ਵਿਰੁੱਧ ਕੀਤਾ ਸੀ ਜਿਵੇਂ ਕੈਪਟਨ ਸਾਹਿਬ ਮੈਂ ਕਿਹਾ ਸੀ ਕੈਪਟਨ ਸਾਹਿਬ ਨੂੰ ਜਿਵੇਂ ਤੁਸੀਂ ਇੱਕ ਵਾਰੀ ਪਾਣੀ ਦਾ ਐਕਟ ਬਾਰੇ ਵੀ ਸਪੈਸ਼ਲ ਸੈਸ਼ਨ ਬੁਲਾ ਕੇ ਕੀਤਾ ਸੀ ਤਾਂ ਇਹਦਾ ਇਹਨੂੰ ਸਹੀ ਠਹਿਰਾ ਰਹੇ ਸੀ ਸੁਖਬੀਰ ਬਾਦਲ ਜੀ ਕਹਿੰਦੇ ਜੀ ਇਹਦੇ ਫਿਰ ਕੀ ਹੁੰਦਾ ਜੀ ਅੰਬਾਨੀ ਅਡਾਨੀ ਆ ਜਾਣਗੇ ਫਿਰ ਕੀ ਹੁੰਦਾ ਜੇ ਮਲਟੀਨੈਸ਼ਨਲ ਕੰਪਨੀ ਆ ਜਾਣਗੀ ਇਹਦੇ ਨਾਲ ਕਿਸਾਨਾਂ ਨੂੰ ਆਹ ਫਾਇਦਾ ਹੋਜੂ ਇਹਦੇ ਨਾਲ ਆਹ ਫਾਇਦਾ ਹੋਜੂ ਇਹਦੇ ਨਾਲ ਸੁਖਬੀਰ ਬਾਦਲ ਇਕੱਲਾ ਫਾਇਦੇ ਗਿਣਾ ਰਹੇ ਸੀ ਬਾਕੀ ਸਾਰੇ ਨੁਕਸਾਨ ਗਿਣਾ ਰਹੇ ਸੀ ਮੈਂ ਵੀ ਇਹ ਕਿਹਾ ਸੀ ਮੈਂ ਸੁਖਬੀਰ ਜੀ ਜੇ ਤੁਸੀਂ ਇੰਨੇ ਫਾਇਦੇ ਹੁੰਦੇ ਨੇ ਫਿਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਸੜਕਾਂ 'ਤੇ ਵਿਰੋਧ ਕਰ ਰਹੀਆਂ ਨੇ ਫਿਰ ਇਹਦਾ ਮਤਲਬ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਕਿੰਨੇ ਫਾਇਦੇ ਹੋਣਗੇ ਇਹਦੇ ਨਾਲ ਅਸਲ 'ਚ ਫਾਇਦਾ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਇਹ 'ਚ ਬਹੁਤ ਵੱਡਾ ਇੱਕ ਹਿਡਨ ਫਾਇਦਾ ਜਿਸ ਤਰੀਕੇ ਨਾਲ ਇਹ ਅਕਾਲੀ ਦਲ ਵਾਲੇ ਸੁਖਬੀਰ ਬਾਦਲ ਹੋਣੀ ਸਪੋਰਟ ਕਰ ਰਹੇ ਨੇ ਕਿ ਹਾਂਜੀ ਖੇਤੀ ਨਿੱਜੀ ਹੱਥਾਂ 'ਚ ਚਲੀ ਜਾਣੀ ਚਾਹੀਦੀ ਹੈ ਵੱਡੇ ਅੰਬਾਨੀ ਅਡਾਨੀ ਐਗਰੋਜ ਉਹਨਾਂ ਦੀਆਂ ਆ ਜਾਣੀਆਂ ਚਾਹੀਦੀਆਂ ਨੇ ਜਿਸ ਤਰੀਕੇ ਨਾਲ ਕਰ ਰਹੇ ਨੇ ਮੈਨੂੰ ਸ਼ੱਕ ਨਹੀਂ ਮੈਨੂੰ ਯਕੀਨ ਹੈ ਵੀ ਜਦੋਂ ਅੰਬਾਨੀਜ਼ ਐਂਡ ਅਡਾਨੀਜ਼ ਖੇਤੀ ਦੇ ਵਿੱਚ ਆ ਗਏ ਪੰਜਾਬ 'ਚ ਤਾਂ ਸੁਖਬੀਰ ਬਾਦਲ ਹੋਰਾਂ ਨੇ ਨਾ ਜਿਹੜੇ ਹਿੱਸਾ ਹੋਊਗਾ ਹਿੱਸਾ ਕੀ ਮਤਲਬ ਪੰਜਾਬ ਦੇ ਇੰਚਾਰਜ ਇਹੀ ਹੋਣਗੇ ਬੱਸਾਂ ਪਹਿਲਾਂ ਇਹਨਾਂ ਕੋਲ ਨੇ ਕੇਬਲ ਇਹਨਾਂ ਕੋਲ ਐਕਸਾਈਜ਼ ਇਹਨਾਂ ਕੋਲ ਰੇਤਾ ਇਹਨਾਂ ਕੋਲ ਹੈ ਹੁਣ ਖੇਤੀ ਵਾਲੇ ਬਿਜ਼ਨਸ 'ਚ ਆਹ ਜਿਹੜਾ ਆਰਡੀਨੈਂਸ ਹੈ ਇਹ ਖੁੱਲ੍ਹ ਦੇ ਰਿਹਾ ਕਿ ਆ ਜਾਓ ਜੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ 'ਤੇ ਵੀ ਵਿਅੰਗ ਕੀਤੇ ਨੇ ਜਿਸ ਵਿੱਚ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਲਈ ਅਕਾਲੀ ਦਲ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ ਸੁਖਬੀਰ ਦਾ ਇਸ਼ਾਰਾ ਅਸਲ ਵਿੱਚ ਹਰਸਿਮਰਤ ਕੌਰ ਬਾਦਲ ਦੇ ਮੰਤਰੀ ਪਦ ਵੱਲ ਨੂੰ ਸੀ ਜਿਸ ਤੋਂ ਬਾਅਦ ਹੁਣ ਭਗਵੰਤ ਮਾਨ ਨੇ ਕਿਹਾ ਕਿ ਹੁਣ ਕੁਰਬਾਨੀਆਂ ਦੀ ਗੱਲ ਕਰਨ ਵਾਲਾ ਬਾਦਲ ਪਰਿਵਾਰ ਆਰਡੀਨੈਂਸਾਂ ਦੇ ਪਾਸ ਹੋਣ ਸਮੇਂ ਇਹਨਾਂ 'ਤੇ ਦਸਤਖਤ ਕਰ ਰਿਹਾ ਸੀ ਅਤੇ ਹੁਣ ਪੰਜਾਬ ਵਿੱਚ ਕੁਰਬਾਨੀਆਂ ਦੇਣ ਦਾ ਢੋਂ ਕਰ ਰਿਹਾ ਮੈਂ ਤੁਹਾਨੂੰ ਦੱਸ ਦਿੰਦਾ ਤੁਸੀਂ ਵੀ ਜਾਂਦੇ ਰਹਿੰਦੇ ਹੋ ਕਦੇ ਇੱਧਰੋਂ ਜਾਓਗੇ ਤਲਵੰਡੀ ਭਾਈ ਤੋਂ ਜੇ ਤੁਸੀਂ ਮੁੜ ਜਾਓਗੇ ਸੱਜੇ ਨੂੰ ਮੋਗੇ ਨੂੰ ਤਾਂ ਡਾਗਰੂ ਵਾਲੇ ਫਾਟਕ ਤੋਂ ਪਹਿਲਾਂ ਸੱਜੇ ਪਾਸੇ ਅੰਡਾਨੀਆਂ ਦਾ ਇੱਕ ਬਹੁਤ ਵੱਡਾ ਸਾਈਲੋ ਬਣਿਆ ਹੋਇਆ ਉਹ ਹਜੇ 18 ਹੋਰ ਆ ਰਹੇ ਨੇ ਪੰਜਾਬ 'ਚ ਮੰਡੀਆਂ ਖਤਮ ਠੀਕ ਹੈ ਜੀ ਵੱਡੇ ਪਲੇਅਰ ਆਉਣਗੇ ਇਹਨਾਂ ਦਾ ਵਿੱਚ ਹਿੱਸਾ ਹੋਊਗਾ ਇਸੇ ਕਰਕੇ ਸਪੋਰਟ ਕਰ ਰਹੇ ਨੇ ਨਹੀਂ ਤਾਂ ਅੱਛਾ ਉੱਥੇ ਆਲ ਪਾਰਟੀ ਮੀਟਿੰਗ 'ਚ ਤਾਂ ਕਹੀ ਗਿਆ ਕਹਿੰਦੇ ਵੀ ਕਿਸਾਨਾਂ ਵਾਸਤੇ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਆ ਜੀ ਆਮ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਉਹ ਮਤਲਬ ਕਿਸਾਨੀ ਵਾਸਤੇ ਕਿਸਾਨਾਂ ਦੇ ਹੱਕਾਂ ਵਾਸਤੇ ਕੋਈ ਗੱਠਜੋੜ ਨਹੀਂ ਦੇਖੂ ਕੋਈ ਕੁਛ ਨਹੀਂ ਦੇਖੂ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ ਅਤੇ ਮੈਂ ਕਿਹਾ ਜੀ ਫਿਰ ਕਦੋਂ ਕਦੇ ਆਉਂਗੇ ਕੁਰਬਾਨੀ ਜਦੋਂ ਇਹ ਆਰਡੀਨੈਂਸ ਕੈਬਨਿਟ 'ਚ ਪਾਸ ਹੋ ਰਹੇ ਸੀ ਉਦੋਂ ਹਰਸਿਮਰਤ ਕੌਰ ਉੱਥੇ ਬੈਠੀ ਸੀ ਫਿਰ ਉੱਥੋਂ ਬਾਈਕਾਟ ਕਰ ਦਿੰਦੇ ਉਦੋਂ ਉਹ ਉੱਥੋਂ ਛੱਡ ਕੇ ਤੁਰ ਜਾਂਦੇ ਵੀ ਨਹੀਂ ਇਹ ਤਾਂ ਗਲਤ ਕਾਨੂੰਨ ਹੈ ਅਸੀਂ ਤਾਂ ਅਲਾਓ ਨਹੀਂ ਕਰਦੇ ਅਸਲ 'ਚ ਸੁਖਬੀਰ ਬਾਦਲ ਬਿਲਕੁਲ ਸਹੀ ਕਹਿ ਰਿਹਾ ਬਾਦਲ ਦਾ ਟੱਬਰ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹੈ ਹਰਸਿਮਰਤ ਕੌਰ ਦੀ ਕੁਰਸੀ ਬਚਾਉਣ ਵਾਸਤੇ ਚਾਹੇ ਪੰਜਾਬ ਦੇ ਜਿਹੜੇ ਮਰਜ਼ੀ ਹੱਕ ਇਹਨਾਂ ਤੋਂ ਲਿਖਾ ਲਓ ਹਰਸਿਮਰਤ ਦੀ ਕੁਰਸੀ ਨਹੀਂ ਜਾਣੀ ਚਾਹੀਦੀ ਮੈਂ ਕਿਹਾ ਅੱਜ ਵੀ ਤੁਹਾਡੇ ਸਾਹਮਣੇ ਕਹਿਣਾ ਸੁਖਬੀਰ ਬਾਦਲ ਜੀ ਤੁਹਾਨੂੰ ਦੋਨ 'ਚੋਂ ਇੱਕ ਚੁਣਨਾ ਪਊ ਹੁਣ ਕਿਸਾਨੀ ਜਾਂ ਕੁਰਸੀ ਪਰ ਇਹ ਕੀ ਕਰ ਰਹੇ ਨੇ ਇਹ ਕਿਸਾਨੀ ਦੀ ਹਿੱਕ 'ਤੇ ਕੁਰਸੀ ਡਾਉਣ ਨੂੰ ਫਿਰਦੇ ਵੀ ਕਿਸਾਨੀ ਵੀ ਸਾਡੇ ਥੱਲੇ ਰਹੇ ਅਤੇ ਕੁਰਸੀ ਵੀ ਰਹੇ ਇਹ ਤਾਂ ਹੋ ਨਹੀਂ ਸਕਦਾ ਦੇਖੋ 6 ਸਾਲ ਹੋ ਗਏ ਜੀ ਮੈਂ ਵੀ ਉੱਥੇ ਹੀ ਹਾਂ ਕੁਦਰਤੀ ਮੈਂ ਚਸ਼ਮਦੀਦ ਗਵਾਹ ਹੁਣ ਉੱਥੇ
नहीं तो पहले तो पता ही नहीं लगता कि है उत्थे ये दिल्ली कुछ होर कह देंगे अंदर आके कुछ होर कह देंगे एन आर सी के इन्होंने हक च वोटा पाइया उत्थे दो दियां दो वोटा इत्थे आके विरोध करन लग गए। ईवन जदों लैंड एक्विजिशन का जदों जमीन अधिग्रहण का बिल आया सी जिहड़ा कि बाद विरोधी पार्टियां दे बहुत जबरदस्त विरोध करके रोकना पै गया स्टैंडिंग कमेटी कोल चल गया उहदे हक च भी इन्हां ने जिहड़ियां चार वोटां सी उदों इन्हां दीआं उदों ब्रह्मपुरा जी चंदूमा जिहड़ा ते हरसिमरत कौर ते फिरोजपुर तों कोवैया साहब उह चार दीआं चार वोटां उदों भी उन्हां ने किसानां दे विरुद्ध ही पाईआं सी। ठीक है जी, असीं उदों भी कहा सीगा कि अज तां किसानी दे हक च चार वोटां पा दो, उन्होंने तो लखां वोटां थोड़े वास्ते पाते तो चार तो पा दो नहीं पाई। सो इस करके ये जिहड़ा अंदर कुछ होर ते बाहर कुछ होर वाला फार्मूला है ये उस दिन भी लागू होया, बाहर आके कुछ होर कहता अंदर जो कही जाते हैं अंदर तो अद्धियां तो मनी जाता से अंदर जो कहा भी आ मता आ गया भी ये हाँ चो या ना चो वो कहते जी मैं तुम्हें वीडियो भी दिखा सकता एक मिनट मैं दिखाऊंगा। अच्छा जी पार्लीमेंट च भाईवाल होर भी ने बीजेपी के शिवसेना जो मंगा पूरी नहीं हुई महाराष्ट्र से संबंधित तो शिवसेना ने कैबिनेट के अपने सारे मिनिस्टर वापस बुलाए। चंद्रबाबू नायडू ने कहा भी साढ़े नाल मोदी जी ने अभी तां सपोर्ट की इन्हों की साढ़े नाल मोदी जी ने आंध्र प्रदेश में विशेष स्टेटस देने की वादा किया पूरा नहीं किया, उन्होंने 10 दिन पार्लीमेंट नहीं चलन दी तो अपनी सारी कैबिनेट वापस बुला ली। तो इधर जो मर्जी कहा कहा लो हरसिमरत की कुर्सी नहीं जानी चाहिए, बस कदे एक बार विरोध किया हो पंजाब के हकों वास्ते फिर ये कि हितैषी ने यह स्टैंड स्पष्ट करना। चलो सुखबीर होना का पता ही है भी चलो कदे कुछ कहेंदे कदे कुछ कहेंदे, हरसिमरत कौर जी का स्टैंड स्पष्ट कर सकते हैं कि वह किन्ना नाल ने। इस दौरान भगवंत मान ने दोष लाया कि अकाली दल राज्यां नूं वध अधिकार देण दे अपने स्टैंड तो भी पासा वट गया है। उन्हें कहा है कि सर पार्टी बैठक दौरान अकाली दल के प्रधान सुखबीर बादल ने खुल के इस गल का विरोध किया कि राज्यां नूं वध अधिकार देने संबंधी कोई भी मता पास किया जाए। भगवंत मान ने ऐलान किया कि आम आदमी पार्टी अकाली दल के किसानों प्रति इस रवैये कारण सोमवार तो हर हल्के सुखबीर बादल के पुतले फूकेगी और वह खुद पार्लीमेंट विच केंद्र दे इन्हां ऑर्डिनेंसा खिलाफ प्राइवेट मैंबर बिल पेश करनगे। सो इस करके ए इन्हां दा जिहड़ा चेहरा सामने आया हुण जिहड़ा असीं तां अच्छा जे भजदे बहुत ने डिबेट चो उस दिन भी ऑलमोस्ट उठनी लगी सी क्योंकि जदों रेजोल्यूशन जिहड़ा वो पढ़ के सुनाता चीफ सैकटरी ने वो 3 पॉइंट सी कि जी ये किसान विरोधी ऑर्डिनेंस है MSP जिहड़ी है खत्म करन बल नूं इह राज पद्धरा करूगा ते जिहड़ा एग्रीकल्चर है वो राज्यां दा अधिकार है राज्यां तों खोया नहीं जाना चाहिए। इस सिलसिले च असीं पंजाब दा डेलीगेशन प्रधानमंत्री नूं मिलांगे। ठीक है जी, तो यह फैडरल स्ट्रक्चर लई संघी ढांचे लई बहुत खतरनाक है, संघी ढांचा तोड़ रहा है। आ 3 पॉइंटा ते बाकी सारिया पार्टियां ने सहमति देती, मैं सहमति भी दिती नाल मैं 2 पॉइंट भी ऐड कराए, मैं कल्ला एग्रीकल्चर नहीं नाल हैल्थ ते एजुकेशन भी लिखो। ठीक है जी, जो सुखबीर बादल उन्होंने पूछा गया भी हाँ या ना वो कहते जी आप उन्होंने गल कर लें पहला आप जे पहला अपन वो लिखती दे देन भी हाँ MSP खत्म नहीं होंगी तो प्रोक्योरमेंट भी हो जाए करू फसल चक्या करा आप फिर पा लिए रेजुलेशन तो असी क्या भी पहला रेजुलेशन पा लें फिर मिल लाने उन्होंने नाले उन्हों तो उन्होंने कहड़ा कदे पूछ के सानू कोई ऑडियंस ऑर्डिनेंस दिता है। सो इस करके सुखबीर बादल हो रही बड़े कन्फ्यूज घट्टो घट 15 मिनट लग गए उन्होंने तो यह कहा कि हक चो ज नहीं हक चो तो उन्होंने की कहा देखो MSP वाले मामले तो प्रधानमंत्री मिलने वाले मामले तो हक चा तो राज्यां दे अधिकार खोण वाले च मैनू सेंटर तो पूछ लैन दो तो असी क्या भी राज्यां दे वध अधिकार दवाना तो आनंदपुर के मते का निचोड़ सी उदों तुसीं छोटे जिहे होंदे होंगे मैं क्या जी।
ਠੀਕ ਹੈ ਜੀ। ਰਾਜਾਂ ਦੇ ਵੱਧ ਅਧਿਕਾਰ ਮੰਗਣ 'ਚ ਤਾਂ ਸਭ ਤੋਂ ਵੱਧ ਅਕਾਲੀ ਦਲ ਸੀਗਾ ਅਤੇ ਅਕਾਲੀ ਦਲ ਹੁਣ ਰਾਜਾਂ ਦੇ ਅਧਿਕਾਰ ਖੋਣ ਵਾਲੀ ਪਾਰਟੀ ਦੇ ਹੱਕ 'ਚ ਹੈ ਜੀ। ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ ਉਹਦੀ, ਠੀਕ ਹੈ ਨਾ, ਜਿਹਦੇ ਵਿੱਚ ਇਹ ਕਹਿੰਦੇ ਹੈ ਕਿ ਮੈਂ ਇਹ 'ਚ ਹੱਕ 'ਚ ਹਾਂ, ਇਹ 'ਚ ਨਹੀਂ ਹੱਕ 'ਚ। ਸੋ ਇਸ ਕਰਕੇ ਉਹ ਕਨਫਿਊਜ਼ ਨੇ ਅਤੇ ਬਾਹਰ ਆ ਕੇ ਕੁਛ ਹੋਰ ਕਹਿੰਦੇ ਨੇ, ਅੰਦਰ ਕੁਛ ਹੋਰ ਕਹਿੰਦੇ ਨੇ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੰਘਰਸ਼ ਕਰਦੀ ਆ ਆਮ ਲੋਕਾਂ ਦਾ, ਅਤੇ ਹੁਣ ਅਸੀਂ ਸੁਖਬੀਰ ਬਾਦਲ ਹੋਰਾਂ ਦੇ, ਜਦਕਿ ਉਹਨਾਂ ਨੇ ਸ਼ੁਰੂਆਤ ਇਸ ਗੱਲ ਤੋਂ ਆਲ ਪਾਰਟੀ ਮੀਟਿੰਗ 'ਚ ਕਿ ਆਮ ਆਦਮੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਹੈ, ਕੁਰਬਾਨੀ ਵਾਲਿਆਂ ਦੀ ਪਾਰਟੀ ਹੈ, ਹਾਂਜੀ, ਅਤੇ ਅਸੀਂ ਬੜੇ ਮੋਰਚੇ ਲਾਏ ਨੇ, ਬੜਾ ਕਾਫੀ ਕੁਛ ਦੱਸਿਆ ਉਹਨਾਂ ਨੇ। ਫਿਰ ਕੈਪਟਨ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਪੈਪਸੀ ਲੈ ਕੇ ਆਏ ਸੀ, ਵੀ ਤੁਸੀਂ ਟਮਾਟਰਾਂ ਵਾਲਾ ਵੀ ਤੁਸੀਂ 1985 'ਚ ਕਾਨੂੰਨ ਬਣਾਇਆ ਸੀ, ਵੀ ਫਿਰ ਕੀ ਹੁੰਦਾ ਜੇ ਇਹ ਕਾਨੂੰਨ ਆਉਂਦਾ। ਮਤਲਬ ਬਿਲਕੁਲ ਉਹੀ ਹਾਲ ਹੈ ਜੇ ਇੰਡੀਆ ਦੀ ਕ੍ਰਿਕਟ ਟੀਮ ਹਾਰ ਜੇ, ਆਪਾਂ ਪੁੱਛੀਏ ਵੀ ਤੁਸੀਂ ਹਾਰ ਗਏ, ਉਹ ਕਹਿੰਦੇ ਪਾਕਿਸਤਾਨ ਕਿਹੜਾ ਜਿੱਤ ਗਿਆ, ਹੈ ਨਾ। ਸੋ ਇਹੀ ਜਵਾਬ ਹੈ ਉਹਨਾਂ ਦਾ ਵੀ ਤੁਸੀਂ ਵੀ ਤਾਂ ਐਂ ਕੀਤਾ ਸੀ, ਐਂ ਕਿਉਂ ਕਰਦੇ ਹੋ। ਸੋ ਕੋਈ ਕਲੀਅਰ ਸਟੈਂਡ ਨਹੀਂ ਹੈਗਾ ਅਕਾਲੀ ਦਲ ਦਾ। ਬੀਜੇਪੀ ਨੇ ਤਾਂ ਸਿੱਧਾ ਕਹਿੰਦਾ ਜੀ ਉੱਥੇ ਕਿ ਅਸੀਂ ਤਾਂ ਇਸ 'ਚ ਇਹਦੇ ਵਿਰੁੱਧ ਹਾਂ, ਇਸ ਮਤੀ ਦੇ। ਅਤੇ ਇਹ ਜਿਹੜਾ ਮੋਦੀ ਜੀ ਨੇ ਜਿਹੜਾ ਕਾਨੂੰਨ ਬਣਾਇਆ ਇਹ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਾਸਤੇ ਬਣਾਇਆ, ਇਹ ਤਾਂ ਉਹਨਾਂ ਨੇ ਕਹਿਤਾ ਕਲੀਅਰ, ਅਸ਼ਵਨੀ ਸ਼ਰਮਾ ਜੀ। ਪਰ ਸੁਖਬੀਰ ਬਾਦਲ ਭੂੰਦੜਾ ਐਂਡ ਕੰਪਨੀ ਜਿਹੜੇ ਸੀਗੇ ਉਹ ਕੁਛ ਨਹੀਂ ਦੱਸ ਸਕੇ, ਨਾ ਬਾਹਰ ਆ ਕੇ ਦੱਸ ਸਕੇ। ਬਾਹਰ ਆ ਕੇ ਬਸ ਮੇਰੇ 'ਤੇ ਇਲਜ਼ਾਮ ਲਾਉਣ ਲੱਗ ਗਏ, ਭਗਵੰਤ ਮਾਨ ਤਾਂ ਕਹਿੰਦੇ ਉਹੀ ਬੋਲੀ ਬੋਲਦਾ ਸੀ ਜਿਹੜੀ ਕਾਂਗਰਸ, ਵੀ ਜੇ ਵਿਰੋਧੀ ਪਾਰਟੀ ਦੇ ਕਹੇ 'ਤੇ ਉਹ ਸਪੈਸ਼ਲ ਸੈਸ਼ਨ ਬੁਲਾਉਣਗੇ ਤਾਂ ਫਿਰ ਅਸੀਂ ਤਾਂ ਸਵਾਗਤ ਹੀ ਕਰਾਂਗੇ। ਵਿਰੋਧੀ ਪਾਰਟੀ ਅਸੀਂ ਕੋਈ ਆਦਤਨ ਨਿੰਦਕ ਨਹੀਂ ਹੈਗੇ, ਵੀ ਆਰ ਨੋਟ ਕ੍ਰਿਟਿਕ ਬਾਈ ਹੈਬਿਟ, ਅਸੀਂ ਤਾਰੀਫ ਵੀ ਕਰਾਂਗੇ। ਪਰ ਜੇ ਕੋਈ ਸਰਕਾਰ ਚੰਗੇ ਕੰਮ ਕਰੇ, ਜਿੱਦਾਂ ਕੋਈ ਸਰਕਾਰ ਲੋਕਾਂ ਦੇ ਹੱਕਾਂ 'ਤੇ ਡਾਕਾ ਮਾਰੂਗੀ, ਸਭ ਤੋਂ ਪਹਿਲਾਂ ਅਸੀਂ ਮੋਰਚੇ ਲਾਵਾਂਗੇ, ਅਸੀਂ ਧਰਨੇ ਦੇਵਾਂਗੇ। ਸੋ ਅਕਾਲੀ ਦਲ ਦਾ ਜਿਹੜੇ ਅਕਾਲੀ ਦਲ ਦੇ ਰੰਗ ਨੇ ਉਹ ਦੇਖ ਕੇ ਸ਼ਾਇਦ ਇਕੱਲੇ ਪੰਜਾਬ ਦੇ ਨਹੀਂ ਪੂਰੀ ਦੁਨੀਆ ਦੇ ਗਿਰਗਟ ਵੀ ਸ਼ਰਮਿੰਦਾ ਹੋਣਗੇ ਵੀ ਇੰਨੇ ਤਾਂ ਅਸੀਂ ਵੀ ਨਹੀਂ ਬਦਲਦੇ ਜਿੱਦੀ ਇਹ ਬਦਲ ਰਹੇ ਨੇ, ਠੀਕ ਹੈ ਨਾ। ਸੋ ਅਕਾਲੀ ਦਲ ਆਪਣਾ ਸਟੈਂਡ ਸਪਸ਼ਟ ਕਰ ਚੁੱਕਿਆ ਕਿ ਅਸੀਂ ਤਾਂ ਕਿਸਾਨਾਂ ਦੇ ਵਿਰੁੱਧ ਹਾਂ, ਅਸੀਂ ਤਾਂ ਕੁਰਸੀ ਦੇ ਹੱਕ 'ਚ ਹਾਂ, ਠੀਕ ਹੈ ਜੀ। ਜੇ ਕਿਤੇ ਕਿਸਾਨਾਂ ਦੇ ਹੱਕ 'ਚ ਹੁੰਦੇ ਤਾਂ ਹੁਣ ਤੱਕ ਹਰਸਿਮਰਤ ਕੌਰ ਬਾਦਲ ਦੀ ਕੁਰਸੀ ਜਿਹੜੀ ਹੈ ਉਹ ਆਪ ਛੱਡ ਆਉਂਦੀ ਕਿ ਮੈਂ ਨਹੀਂ, ਮੈਂ ਤਾਂ ਲੋਕਾਂ ਦੇ ਹੱਕ 'ਚ ਆਉਂਦੀ। ਅਸੀਂ ਹੁਣ ਮੈਂ ਤੁਹਾਨੂੰ ਸਵਾਲਾਂ ਵਾਸਤੇ ਕਰਦਾ, ਅਸੀਂ ਹੁਣ ਸੋਮਵਾਰ ਤੋਂ ਹਰੇਕ ਹਲਕੇ 'ਚ ਸੁਖਬੀਰ ਬਾਦਲ ਦੇ ਪੁਤਲੇ ਫੂਕਣ ਦੀ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹੜੇ ਕਿ ਆਪ ਕਿਸਾਨਾਂ ਦੇ ਮਸੀਹਾ ਕਹਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਕਹਾਉਣ ਵਾਲੀ, ਉਹ ਕਿਸਾਨਾਂ ਦੇ ਜਿਹੜੇ ਮਾਰੂ ਕਾਨੂੰਨ ਨੇ ਉਹਨਾਂ ਦੇ ਹੱਕ 'ਚ ਖੜੀ ਹੈ। ਇਸ ਕਰਕੇ ਅਸੀਂ ਸੋਮਵਾਰ ਤੋਂ ਹਰ ਹਲਕੇ 'ਚ ਸੁਖਬੀਰ ਬਾਦਲ ਦੇ ਪੁਤਲੇ ਫੂਕਣ ਦੀ ਮੁਹਿੰਮ ਸ਼ੁਰੂ ਕਰਾਂਗੇ। ਹੁਣ ਤੁਸੀਂ ਪੁੱਛ ਸਕਦੇ ਹਾਂਜੀ, ਇੱਕ ਮੈਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਊਂਗਾ ਇਸ ਆਰਡੀਨੈਂਸ ਦੇ ਵਿਰੁੱਧ, ਜੁਲਾਈ 'ਚ ਸ਼ਾਇਦ ਸੈਸ਼ਨ ਚਲਾਉਣ ਬਾਰੇ ਸੋਚ ਰਹੇ ਨੇ, ਅੱਧ ਪਛੱਧ ਜਿਵੇਂ ਵੀ ਚਲਾਉਣਗੇ, ਮੈਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਊਂਗਾ ਇਸ ਆਰਡੀਨੈਂਸ ਦੇ ਵਿਰੁੱਧ। ਔਰ ਜੇ ਜਿਗਰਾ, ਕਿਉਂਕਿ ਲੋਕਾਂ ਦੇ ਹੱਕ 'ਚ ਖੜਨ ਵਾਸਤੇ ਕੁਛ ਤਿਆਗਣਾ ਪੈਂਦਾ ਅਤੇ ਤਿਆਗਣ ਵਾਸਤੇ ਕੁਛ ਜਿਗਰਾ ਚਾਹੀਦਾ, ਜੇ ਜਿਗਰਾ ਤਾਂ ਅਕਾਲੀ ਦਲ ਉਸ ਮੇਰੇ ਪ੍ਰਾਈਵੇਟ ਮੈਂਬਰ ਬਿੱਲ ਦਾ ਸਪੋਰਟ ਕਰੇ। ਹੁਣ ਜਦੋਂ ਮਾਮਲੇ 'ਤੇ ਸਿਆਸਤ ਪੂਰੀ ਤਰ੍ਹਾਂ ਭੱਕ ਚੁੱਕੀ ਹੈ ਅਤੇ ਤਮਾਮ ਧਿਰਾਂ ਇੱਕ ਦੂਜੇ 'ਤੇ ਇਲਜ਼ਾਮ ਤਰਾਸ਼ੀਆਂ ਕਰ ਰਹੀਆਂ ਨੇ ਤਾਂ ਦੇਖਣਾ ਹੀ ਹੈ ਕਿ ਹੁਣ ਇਸ ਸਭ ਵਿਚਾਲੇ ਅਕਾਲੀ ਦਲ ਇਹਨਾਂ ਇਲਜ਼ਾਮਾਂ ਦਾ ਕਿਵੇਂ ਜਵਾਬ ਦਿੰਦਾ ਹੈ ਅਤੇ ਜੇਕਰ ਇਹ ਆਰਡੀਨੈਂਸ ਵਾਕਿਆ ਹੀ ਕਿਸਾਨ ਵਿਰੋਧੀ ਨੇ ਤਾਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸਣੇ ਸੁਖਬੀਰ ਬਾਦਲ ਆਉਂਦੇ ਦਿਨਾਂ ਵਿੱਚ ਇਸ ਮੁੱਦੇ 'ਤੇ ਆਪਣਾ ਕੀ ਸਟੈਂਡ ਰੱਖਣਗੇ, ਕਿਉਂਕਿ ਇਹਨਾਂ ਆਰਡੀਨੈਂਸਾਂ ਦਾ ਸਿਆਸਤਦਾਨਾਂ ਸਣੇ ਕਿਸਾਨ ਵੀ ਵੱਡੀ ਪੱਧਰ 'ਤੇ ਵਿਰੋਧ ਕਰ ਰਹੇ ਨੇ। ਅਜਿਹੇ ਵਿੱਚ ਕਿਸਾਨਾਂ ਦੇ ਵਿਰੋਧਾਂ ਦਾ ਸਾਹਮਣਾ ਕੇਂਦਰ ਦੇ ਨਾਲ ਨਾਲ ਅਕਾਲੀ ਦਲ ਨੂੰ ਵੀ ਕਰਨਾ ਪੈ ਸਕਦਾ ਹੈ। ਫਿਲਹਾਲ ਇਸ ਮੁੱਦੇ 'ਤੇ ਆਉਂਦੇ ਦਿਨ ਕਿਵੇਂ ਦੇ ਗੁਜ਼ਰਨਗੇ ਇਸ 'ਤੇ ਨਜ਼ਰ ਬਣੀ ਰਹੇਗੀ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, ਪੰਜਾਬੀ ਲੋਕ ਚੈਨਲ।